ਚੱਲਦਿਆਂ ਜਿੱਥੇ ਦੇਸ਼ ਭਰ ਵਿੱਚ ਕਰਫਿਊ ਲਾਗੂ ਕੀਤਾ ਗਿਆ ਹੈ, ਉੱਥੇ ਹੀ ਸਭ ਤੋਂ ਵੱਡੀ ਸਮੱਸਿਆ ਕਿਰਤੀ ਜਿਹੜੇ ਨੇ, ਮਜ਼ਦੂਰ ਲੋਕ ਨੇ, ਉਹਨਾਂ ਸਾਹਮਣੇ ਸਭ ਤੋਂ ਵੱਡੀ ਮੁਸ਼ਕਿਲ ਜਿਹੜੀ ਆ ਉਹ ਇਹ ਪੇਸ਼ ਆ ਰਹੀ ਹੈ ਕਿ ਉਹਨਾਂ ਲਈ ਦੋ ਵਕਤ ਦੀ ਰੋਟੀ ਜਿਹੜੀ ਆ ਉਹ ਵੀ ਨਸੀਬ ਨਹੀਂ ਉਹਨਾਂ ਨੂੰ ਹੋ ਰਹੀ। ਅਤੇ ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਤਲਵੰਡੀ ਘੁੰਮਣ ਹੈ ਬਲਾਕ ਮਜੀਠਾ ਦੇ ਵਿੱਚ। ਇੱਥੇ ਵੇਖੋ ਲੋਕ ਚੌਂਕਾਂ 'ਚ ਉੱਤਰ ਆਏ ਨੇ ਇਸੇ ਸਮੱਸਿਆ ਨੂੰ ਲੈ ਕੇ ਕਿ ਕਰਫਿਊ ਦੇ ਚੱਲਦਿਆਂ ਉਹਨਾਂ ਨੂੰ ਰੋਟੀ ਤੱਕ ਨਸੀਬ ਨਹੀਂ ਹੋ ਰਹੀ। ਆਓ ਆਪਾਂ ਗੱਲਬਾਤ ਕਰਦੇ ਹਾਂ ਜਿਹੜੇ ਲੋਕ ਇਸ ਵੇਲੇ ਸੜਕਾਂ 'ਤੇ ਆਏ ਹੋਏ ਨੇ ਆਪਣੀ ਰੋਟੀ ਦੇ ਮੁੱਦੇ ਨੂੰ ਲੈ ਕੇ। ਯੂਨੀਅਨ ਦੇ ਵੱਲੋਂ ਪਿੰਡ ਦਾ ਮੈਂ ਪੰਚਾਇਤ ਮੈਂਬਰ ਵੀ ਹਾਂ ਬਲਾਕ ਨੰਬਰ ਆਪਣਾ ਵਾਰਡ ਨੰਬਰ 1 ਤੋਂ। ਅਸੀਂ JP ਨਿਊਜ਼ ਦੇ ਰਾਹੀਂ ਸਰਕਾਰ ਨੂੰ ਅਪੀਲ ਕਰਨੀ ਚਾਹੁੰਦੇ ਹਾਂ, ਬੇਨਤੀ ਕਰਨੀ ਚਾਹੁੰਦੇ ਹਾਂ ਭਈ ਜਿਹੜਾ ਪੂਰੇ ਦੇਸ਼ ਅੰਦਰ ਵਿਸ਼ਵ ਭਰ ਦੇ ਵਿੱਚ ਜਿਹੜੀ ਮਹਾਂਮਾਰੀ ਕਰੋਨਾ ਵਾਇਰਸ ਦੇ ਕਾਰਨ ਫੈਲੀ ਆ, ਉਹਦੇ ਨਾਲ ਮੁਕਾਬਲਾ ਕਰਨ ਵਾਸਤੇ ਬੜੀ ਚੰਗੇ ਕਦਮ ਸਰਕਾਰ ਦੇ ਉਪਰਾਲੇ ਆ। ਪੁਲਿਸ ਵੀ ਬਹੁਤ ਵਧੀਆ ਰੋਲ ਕਰ ਰਹੀ ਹੈ ਇਹਦੇ ਵਿੱਚ ਸਾਨੂੰ ਲੋਕਡਾਊਨ ਕਰਨ ਵਾਸਤੇ। ਮੈਂ ਇਹ ਗੱਲ ਦੀ ਪੁਲਿਸ ਦੀ ਬਹੁਤ ਸ਼ਲਾਘਾ ਕਰਦਾ ਕਿ ਪੁਲਿਸ ਬੜੇ ਢੰਗ ਨਾਲ ਬੜੇ ਚੰਗੇ ਤਰੀਕੇ ਨਾਲ ਇਹ ਜੋ ਸਰਕਾਰ ਦੇ ਆਦੇਸ਼ ਦਿੱਤਾ ਇਹਨੂੰ ਲਾਗੂ ਕਰ ਰਹੀ ਆ। ਪਰ ਦੂਜੇ ਪਾਸੇ ਜਿਹੜੇ ਸਾਡੇ ਮਜ਼ਦੂਰ ਲੋਕ ਪਿੰਡਾਂ ਦੇ ਅੰਦਰ ਭੱਠਿਆਂ 'ਤੇ ਕੰਮ ਕਰਨ ਵਾਲੇ ਉਹਨਾਂ ਦਾ ਕੰਮ ਵੀ ਤਕਰੀਬਨ ਬੰਦ ਹੋ ਗਿਆ ਘਰਾਂ ਦੇ ਵਿੱਚ, ਕਿਉਂਕਿ ਲੋਕ ਘਰਾਂ ਦੇ ਵਿੱਚ ਲੋਕਡਾਊਨ ਹੋ ਗਏ ਆ, ਘਰਾਂ ਦੇ ਵਿੱਚ ਬੰਦ ਹੋ ਰਹੇ। ਸਰਕਾਰ ਵੀ ਵਿਦੇਸ਼ ਕਰ ਰਹੀ, ਚੰਗੀ ਗੱਲ ਆ, ਜਿੰਨਾ ਚਿਰ ਵੱਧ ਤੋਂ ਵੱਧ ਅਸੀਂ ਘਰਾਂ 'ਚ ਰਵਾਂਗੇ ਇਸ ਬਿਮਾਰੀ 'ਤੇ ਕਾਬੂ ਪਾ ਲਾਂਗੇ। ਦੂਜੀ ਮੇਰੀ ਬੇਨਤੀ ਆ ਵੀ ਘਰਾਂ ਦੇ ਵਿੱਚ ਜ਼ਰੂਰੀ ਵਸਤੂਆਂ ਜਿਹੜੀਆਂ ਸਾਡੀਆਂ ਖਾਣ ਪੀਣ ਵਾਲੀਆਂ ਆਪਾਂ ਸਰਕਾਰ ਗਾੜੀ ਇਹ ਬੇਨਤੀ ਕਰਦੇ ਹਾਂ ਭਾਈ 5 ਦਿਨ ਤੋਂ ਇਹ ਘਰਾਂ ਦੇ ਵਿੱਚ ਲੋਕ ਬੈਠੇ ਆ ਅਤੇ ਪਰ ਸਾਨੂੰ ਖਾਣ ਪੀਣ ਦੀਆਂ ਚੀਜ਼ਾਂ ਕੋਈ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਕੋਈ ਨਹੀਂ ਦਿੱਤੀਆਂ ਗਈਆਂ। ਆਪਾਂ ਇਹ ਹੱਥ ਜੋੜ ਕੇ ਸਰਕਾਰ ਗਾੜੀ ਇਹ ਬੇਨਤੀ ਕਰਨੀ ਆ ਤਾਂ ਕਿ ਸਾਡੇ ਘਰ ਬੈਠਿਆਂ ਨੂੰ ਸਾਡਾ ਕੁੰਡਾ ਖੜਕਾ ਕੇ ਤਾਂ ਕਿ ਅਸੀਂ ਬਾਹਰ ਨਾ ਨਿਕਲ ਸਕੀਏ ਕੁੰਡਾ ਖੜਕਾ ਕੇ ਪ੍ਰਸ਼ਾਸਨ ਵੱਲੋਂ ਬੇਨਤੀ ਕੀਤੀ ਜਾਂਦੀ ਆ ਕਿ ਸਾਨੂੰ ਜਿਹੜੀ ਜ਼ਰੂਰੀ ਦੀਆਂ ਚੀਜ਼ਾਂ ਰੋਜ਼ ਦੁੱਧ ਸਬਜ਼ੀ ਦਾਲ ਜੋ ਆਟਾ ਖੰਡ ਪੱਤੀ ਇਹ ਘਰ ਦੀਆਂ ਚੀਜ਼ਾਂ ਜਿਹੜੀਆਂ ਸਾਡੇ ਬੱਚਿਆਂ ਨੇ ਦੁੱਧ ਵੀ ਪੀਣਾ ਹੁੰਦਾ ਇਹ ਸਾਰੀਆਂ ਆਪਾਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਸਾਡੀਆਂ ਚੀਜ਼ਾਂ ਜਿਹੜੀਆਂ ਸਾਨੂੰ ਮੁਹੱਈਆ ਕਰੋ ਘੜੀ ਕਰਵਾਈਆਂ ਜਾਣ। ਦੂਸਰਾ ਸਰਕਾਰ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਉਹ ਜਿਹੜੀ ਆ ਲੋਕਾਂ ਨੂੰ ਇਹ ਰਾਸ਼ਨ ਮੁਹੱਈਆ ਕਰਵਾ ਰਹੇ ਨੇ SDM ਦਫ਼ਤਰ ਵੱਲੋਂ ਜਾਂ ਮਤਲਬ ਕੈਪਟਨ ਅਮਰਿੰਦਰ ਸਿੰਘ ਜਿਹੜੇ ਮੁੱਖ ਮੰਤਰੀ ਨੇ ਉਹਨਾਂ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ ਇੱਦਾਂ ਦੇ ਅਤੇ ਅਜੇ ਤੱਕ ਕੀ ਕੋਈ ਉਹ ਦਾਅਵੇ ਜਿਹੜੇ ਆ ਪੂਰੇ ਹੋਏ ਆ ਜਾਂ ਨਹੀਂ? ਅਸੀਂ ਉਹ ਦਾਅਵਿਆਂ ਦੀ ਜਿਹੜੀ ਗੱਲ ਕਰਦੇ ਸਰਕਾਰ ਨੇ ਅੱਜ 4 ਦਿਨ ਹੋ ਗਏ ਆ 5 ਹੀ ਸਰਕਾਰ ਨੇ ਇੱਕ ਵਾਅਦਾ ਕੀਤਾ ਵੀ 1 ਕਰੋੜ ਰੁਪਈਆ DC ਨੂੰ ਦੇ ਦਿੱਤਾ ਆ, ਜਿਹੜੀ ਤੁਹਾਨੂੰ ਦਵਾਈ ਦੀ ਲੋੜ ਆ ਤੁਹਾਨੂੰ ਰਾਸ਼ਨ ਦੀ ਲੋੜ ਆ ਤੁਸੀਂ ਸਿੱਧਾ ਕੰਟੈਕਟ ਕਰ ਸਕਦੇ ਹੋ। ਮੈਨੂੰ ਅੱਜ 4 ਦਿਨ ਹੋ ਗਏ ਆ ਲੋਕ ਘਰਾਂ ਤੱਕ ਮੇਰੇ ਪਹੁੰਚਦੇ ਵਿਚਾਰੇ ਦੁਖੀ, ਸਾਨੂੰ ਰਾਸ਼ਨ ਲੈ ਕੇ ਦਿਓ, ਸਾਨੂੰ ਤੰਗ ਕਰਦੇ ਆ ਲੋਕ। ਪਰ ਮੈਂ ਉਹਨਾਂ ਨਾਲ ਕੰਟੈਕਟ ਕਰਨਾ ਨਾ ਤਾਂ DC ਸਾਹਿਬ ਨਾਲ ਕੰਟੈਕਟ ਹੁੰਦਾ, ਨਾ SDM ਸਾਹਿਬ ਨਾਲ ਹੁੰਦਾ, ਨਾ ਥੱਲੇ ਜਿਹੜਾ ਹੈਲਪਲਾਈਨ DC ਦਫ਼ਤਰੋਂ ਮਿਲਦਾ ਸਾਨੂੰ, ਨਾ ਉੱਥੇ ਕੋਈ ਕੰਟੈਕਟ ਹੋ ਰਿਹਾ। ਅਸੀਂ ਬੜੇ ਪਰੇਸ਼ਾਨ ਹਾਂ, ਲੋਕ ਵਿਚਾਰੇ ਤੰਗ ਕਰਦੇ ਆ ਸਾਨੂੰ ਆਣ ਕੇ, ਆਪ ਵੀ ਤੰਗ ਹੋ ਗਏ ਸੜਕਾਂ 'ਤੇ ਆਏ ਆ। ਅਤੇ ਆਪਾਂ ਸਰਕਾਰ ਗਾੜੀ ਇਹੀ ਬੇਨਤੀ ਕਰਦੇ ਹਾਂ ਵੀ ਜਿਹੜੀ ਸਰਕਾਰ ਨੇ ਐਲਾਨ ਕੀਤਾ ਉਹਨੂੰ ਥੱਲੇ ਗਰਾਊਂਡ ਤੱਕ ਲਾਗੂ ਕਰੇ ਤਾਂ ਕਿ ਲੋਕ ਜਿਹੜੇ ਆ ਕਮ ਸੇ ਕਮ ਆਪਣੇ ਘਰਾਂ ਦੇ ਵਿੱਚ ਆਪਣੀ 2 ਵਕਤ ਦੀ ਜਿਹੜੀ ਰੋਜ਼ੀ ਰੋਟੀ ਆ ਉਹ ਪਕਾ ਕੇ ਅਤੇ ਖਵਾ ਸਕਣ ਨਾਲ। ਸੋ ਸਰਕਾਰ ਵੱਲੋਂ ਕੀਤੇ ਗਏ ਦਾਅਵਿਆਂ ਦੀ ਪੋਲ ਜਿਹੜੀ ਆ ਉਹ ਖੁੱਲ੍ਹ ਚੁੱਕੀ ਹੈ, ਤੁਹਾਡੇ ਸਾਹਮਣੇ ਆ। ਲੋਕ ਕਹਿ ਰਹੇ ਨੇ ਕਿ ਇਹ ਸਿਰਫ ਦਾਅਵੇ ਹੀ ਨਜ਼ਰ ਆ ਰਹੇ ਨੇ।
ਜਦਕਿ ਉਹਦੀ ਜ਼ਮੀਨੀ ਹਕੀਕਤ ਅਸੀਂ ਹੋਰ ਲੋਕ ਖੜ੍ਹੇ ਨੇ ਉਹਨਾਂ ਨੂੰ ਪੁੱਛਦੇ ਹਾਂ। ਹਾਂਜੀ, ਤੁਹਾਨੂੰ ਸਰਕਾਰ ਵੱਲੋਂ ਕੋਈ ਰਾਸ਼ਨ ਮੁਹੱਈਆ ਕਰਵਾਇਆ ਗਿਆ? ਨਹੀਂ ਜੀ, ਅਜੇ ਕੁਛ ਨਹੀਂ ਮਿਲਿਆ। ਹਾਂਜੀ, ਇੱਕ ਹੋਰ ਨੇ ਇਹਨਾਂ ਨੂੰ ਪੁੱਛਦੇ। ਹਾਂਜੀ, ਕੀ ਨਹੀਂ ਮਿਲਿਆ? ਕੁਛ ਨਹੀਂ, ਉਹ ਸਰਕਾਰ ਵੱਲੋਂ ਕੁਛ ਨਹੀਂ ਮਿਲਿਆ। ਕੁਛ ਨਹੀਂ ਮਿਲਿਆ। ਤੇ ਪਿੰਡ ਦੇ ਸਰਪੰਚ ਨਾਲ ਤੁਹਾਡੀ ਗੱਲ ਹੋਈ, ਕੀ ਕਹਿੰਦੇ ਨੇ? ਸਰਪੰਚਾਂ ਦਾ ਗਾੜੀਆਂ ਉਹ ਫਿਰ ਮੈਂ ਦੱਸੂੰਗਾ। ਠੀਕ ਆ। ਇਹ ਤੁਹਾਨੂੰ ਜਿਵੇਂ ਤੁਸੀਂ ਦੇਖ ਹੀ ਚੁੱਕੇ ਹੋ ਕਿ ਇਸ ਜਿਹੜੇ ਸਰਕਾਰ ਦੇ ਦਾਅਵਿਆਂ ਦੀ ਜ਼ਮੀਨੀ ਹਕੀਕਤ ਜਿਹੜੀ ਆ ਉਹ ਸਾਹਮਣੇ ਨਜ਼ਰ ਆ ਰਹੀ ਹੈ। ਲੋਕ ਭੁੱਖ ਦੇ ਮਾਰੇ ਸੜਕਾਂ 'ਤੇ ਉਤਰ ਆਏ ਨੇ। ਸੋ ਆਸ ਕਰਦੇ ਹਾਂ ਕਿ ਸਰਕਾਰ ਜਿਹੜੀ ਆ ਇਹਨਾਂ ਦੀ ਆਵਾਜ਼ ਸੁਣੇਗੀ ਅਤੇ ਇਹਨਾਂ ਗਰੀਬ ਲੋਕਾਂ ਨੂੰ ਜਿਹੜੇ ਦਿਹਾੜੀਦਾਰ ਮਜ਼ਦੂਰ ਨੇ ਇਹਨਾਂ ਲਈ ਹੈਲਪ ਜਿਹੜੀ ਆ ਉਹ ਫੌਰੀ ਮੁਹੱਈਆ ਕਰਵਾਈ ਜਾਏਗੀ। ਧੰਨਵਾਦ।